वाहेगुरु जी का खालसा, वाहेगुरु जी की फतेह। गुरबाणी फरमाउंदी है, काजी होए के बहे न्याए, तेरे तस्बी करे खुदाए, वड्डी लैके हक गवाए, जे को पुछे तब पढ़ सुनाए। श्रोमणी गुरुद्वारा प्रबंधक कमेटी वाला दे ही हाल आ, उन्हें सैनी ने सवाल किते ता उन्हों फिर पाता पढ़ने केस करते 295 लवाती। मतलब जो असी गलत करिए वो सब ठीक आ, जे कोई होर कोई ठीक करे ता वो गलत। किनिया शहादत दिती गई, सब गुरु घर की संभाल ने। एस जी पी सी बनी, पर की ये कमेटी अज दे सिख संसार विच सिखी दे प्रचार लई समर्थ है, एक वड्डा सवाल। की इसकी बणतर अज दे युग की हानी है? अज का युग आर्टिफिशियल इंटेलीजेंस का है। की कमेटी का संचालन दसे गुरु साहबान पंज प्यारे शहीद सिंघां दे संकल्प दे उपर पूरा पूरा खरा उतरदा है? इन्हां विषयां उपर एक अलग लड़ी बनाउणी पैणी है। अज इन्हां विषयां उपर गल नहीं करनी। श्रोमणी कमेटी दे हुंदिआं सुंदिआं जेकर गुरबाणी दीआं बेअदबीआं हो रहीआं ने तां सिखां नूं अपने धर्म दे प्रचार लई कमेटी तों इलावा की कुछ होर सोचना पवेगा? इस गल का जवाब मैं इस वीडियो के अंत में जरूर दवांगा। पिछले एपीसोड नंबर 485 दे जिक्र किया सी कि किस तरीके नाल डिजिटल ऐपां ऑनलाइन वैबसाइट्स अपनियां आप हुदरियां करके अपने करोड़ां रुपए के धंधे चमका रही ने। श्रोमणी कमेटी चुप चाप बैठी देख रही है। कल सिर्फ एक ऐप दे पाठ विच्चों आपां बहुत वड्डियां गलतियां सामने लियांदियां सन। मैं जदों के सिक्खी नाल प्रचारक दे तौर ते नहीं जुड़िया होया, एक नॉर्मल सिख दे तौर ते, एक इंसान दे तौर ते जुड़िया, सिर्फ एक पत्रकार वल्लों अपनी सरसरी नज़र नाल जेकर इन्ना कुछ सामने आ सकता जो आपां कल देखिया, तां सोचो कि जदों कोई सिख विद्वान बैठ के इन्हों गलतियां नूं लभणगे तां किन्नियां किन्नियां वड्डियां वड्डियां गलतियां सामने लियांदियां जाणगियां। हुण कूड़ जिहड़ा है वह अकाल तख्त की साहब की नज़र विच सामने आ रहा, श्रोमणी कमेटी की नज़र विच नहीं आया। क्योंकि जिहड़ी श्रोमणी कमेटी ने सब कमेटी बनाई सी ओह अकाल तख्त साहब के निर्देशां ते बनी सी। इन्हां तत्थां बारे जानकारी हासिल कीती ओह कमेटी ने ते पाया कि इह ऐपां विच बहुत ज़्यादा वड्डियां ऊणताईआं ने। हुण इह देखो कि एक कमेटी किड्डी हासोहीणी गल कर रही है कि जथेदार अकाल तख्त साहब के कहने के उपर श्रोमणी गुरद्वारा प्रबंधक कमेटी सब कमेटी बनाउंदी आ, ते आप कमेटी का प्रधान सकत्तर प्रबंधकी कमेटी पूरा सैक्टरीएट, मैनू जेकर कोई पुछे तो मैं कहा भी सुते पए ने, मोटी दवाई खा के नींद दिया या बद रोटी खा के लंगर छक के सुते पए ने, या अकाली दल बादल नू नव्याउण लई जिहड़ी चेष्टा हो रही आ उह कार्ज चल रहे ने, उन्हां तों कोई वेहला ही नहीं हैगा। इस लई इह वाली जिम्मेवारी भी अकाल तख्त साहब ते आई। अकाल तख्त साहब तों वी जिहड़ियां आवाज़ां आईआं उह सिर्फ ज्ञानी हरप्रीत सिंह होणा दे मौजूद होण समें आईआं। हुण वाले नवें सिंह साहब तों हले असीं इह आवाज़ां सुणनियां ने। हाँ, उन्होंने एक आवाज़ कढ़ी सी जदों उन्होंने कहा सी पी टी वी वालियां नूं 3 महीने दे लई चैनल दे दो, पीटीसी वाले चला रहे ने। सो चलो खैर, उन्होंने वालों जो निर्देश आया सी आपां मन लिया, पंथ ने चुप चाप तुसी देख ही रहे हो, तुसी वेख रहे हो पंजाब नावा। मैं आपका खादिम गुरमिंदर सिंह, ते चैनल नूं वध तों वध सबसक्राइब करवाओ करो, हेठां ज्वाइन बटन दब के साडे नाल सच्चाई दे राह नूं पद्धरा करन लई अपने दसवंत का हिस्सा जरूर पाओ। धन्यवाद। कल गुटका साहिबान बारे असी एक रिपोर्ट आप नाल सांझी कीती सी, अज गुरु ग्रंथ साहिब दे बारे गल कर रही है। अज ऑनलाइन युग विच साडे सारे काम डिजिटली हो रहे ने,
आर्टिफिशियल इंटेलिजेंस आ चुक्या है अते साडी श्रोमणी गुरद्वारा प्रबंधक कमेटी अपने 1925 दे एक्ट नूं पढ़ के 1925 विच ही ज्यों रही आ। ਉਹ ਜਦੋਂ ਗੱਲ ਕਰਨਗੇ ਇਹ ਕਮੇਟੀ ਅੰਗਰੇਜ਼ਾਂ ਨੇ ਬਣਾਈ ਸੀ ਭਰਾਵੋ ਹੁਣ ਤਾਂ ਭਾਰਤ ਦੀ ਸਰਕਾਰ ਹੈ। ਖੈਰ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਨੂੰ ਉਧਾਲਣਾ ਉਰਜ ਜਵਾਹਰ ਸਿੰਘ ਵਾਲਾ ਤੋਂ ਸ਼ੁਰੂ ਹੋਇਆ ਗੁਰੂ ਸਿੱਖੀ ਦਾ ਅਪਮਾਨ ਹਾਲੇ ਤੱਕ ਜਾਰੀ। ਸ਼੍ਰੋਮਣੀ ਕਮੇਟੀ ਤਾਂ ਬਸ ਆਪਣੇ ਆਕਾਂ ਨੂੰ ਹੀ ਖੁਸ਼ ਕਰਨ ਤੋਂ ਜ਼ਿਆਦਾ ਸੋਚ ਨਹੀਂ ਸਕਦੀ। ਇਸੇ ਲਈ ਤਾਂ ਸੌਦੇ ਸਾਧ ਨੂੰ ਉਸ ਸਮੇਂ ਦੇ ਜਥੇਦਾਰ ਅਕਾਲ ਤਖ਼ਤ ਸਾਹਿਬ ਵੱਲੋਂ ਮਾਫ਼ੀ ਦਵਾਈ ਗਈ ਸੀ। ਹੁਣ ਪ੍ਰਧਾਨ ਸ਼੍ਰੋਮਣੀ ਕਮੇਟੀ ਦਾ ਬਸ ਆਪਣੇ ਆਕਾਂ ਨੂੰ ਖੁਸ਼ ਕਰਨ ਲਈ ਸੋਚਦਾ, ਕਿਉਂਕਿ ਪ੍ਰਧਾਨ ਦੀ ਨਿਯੁਕਤੀ ਲੱਗਦਾ ਤਾਂ ਇਹੀ ਆ ਕਿ ਉਸਦੀ ਕਾਬਲੀਅਤ ਦੇਖ ਕੇ ਨਹੀਂ ਹੁੰਦੀ। ਅਕਾਲੀ ਦਲ ਬਾਦਲ ਦੇ ਪ੍ਰਧਾਨ ਦੇ ਪੈਰਾਂ ਦੇ ਨੇੜੇ ਜਿਹੜਾ ਬੈਠਾ ਹੁੰਦਾ ਨਾ ਉਹੀ ਪ੍ਰਧਾਨ ਬਣਦਾ। ਜੇਕਰ ਵਾਕਈ ਕਾਬਲੀਅਤ ਨਾਲ ਬਣਦੇ ਹੁੰਦੇ ਤਾਂ ਫਿਰ ਬੀਬੀ ਜਗੀਰ ਕੌਰ ਦੇ ਉੱਪਰ ਜਿਹੜੇ ਦੋਸ਼ ਲੱਗੇ ਨੇ, ਕੁੜੀ ਮਾਰ ਦੇ ਦੋਸ਼ ਲੱਗੇ ਨੇ, ਹੋਰ ਕਿੰਨੀਆਂ ਹੀ ਚੀਜ਼ਾਂ ਲੱਗੀਆਂ ਨੇ, ਉਹਨੂੰ ਵੀ ਉਹਦੇ ਤੇ ਕੇਸ ਚੱਲੇ ਤੇ ਉਹ ਵੀ ਸਿੱਖੀ ਦੀ ਪ੍ਰਵਾਨਿਤ ਲੀਡਰ ਹੈ। ਮੱਕੜ ਸਾਹਿਬ ਚਲੇ ਗਏ ਦੁਨੀਆਂ ਛੱਡ ਕੇ, ਪਰ ਉਹਨਾਂ ਦੇ ਉੱਪਰ ਵੀ ਕਿੰਨੇ ਦੋਸ਼ ਲੱਗੇ। ਗੋਬਿੰਦ ਸਿੰਘ ਲੌਂਗੋਵਾਲ ਦੇ ਉੱਪਰ ਕਿੰਨੇ ਦੋਸ਼ ਲੱਗੇ। ਮਤਲਬ ਕਿ ਜਦੋਂ ਦਾ ਜਥੇਦਾਰ ਗੁਰਚਰਨ ਸਿੰਘ ਟੌੜਾ ਸ਼੍ਰੋਮਣੀ ਕਮੇਟੀ ਦੇ ਇਸ ਦੁਨੀਆਂ ਤੋਂ ਵਿਦਾ ਹੋਏ ਨੇ ਤੇ ਉਸ ਤੋਂ ਬਾਅਦ ਅਕਾਲੀ ਦਲ ਬਾਦਲ ਦੇ ਆਕਾਵਾਂ ਨੇ ਇਹ ਸੋਚ ਲਿਆ ਕਿ ਕੋਈ ਘੈਂਟ ਸਿੱਖ ਹੁਣ ਪ੍ਰਧਾਨ ਨਹੀਂ ਲਾਉਣਾ ਜੋ ਆਪ ਫੈਸਲੇ ਲੈ ਸਕੇ ਔਰ ਜੋ ਬਾਦਲਾਂ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਗੱਲ ਕਰ ਸਕੇ। ਇਸ ਕਰਕੇ ਇਹ ਜਿਹਨਾਂ ਦੀ ਧੂਹੀ ਨਹੀਂ ਹੁੰਦੀ, ਗਲੇ ਦੀ ਹੱਡੀ ਨਹੀਂ ਹੁੰਦੀ, ਉਹੋ ਜਿਹੇ ਬੰਦਿਆਂ ਨੂੰ ਪ੍ਰਧਾਨ ਲਾਇਆ ਜਾਂਦਾ। ਜੇਕਰ ਮੈਂ ਝੂਠ ਕਹਿ ਰਿਹਾ ਤਾਂ ਧਾਮੀ ਸਾਹਿਬ ਮੈਨੂੰ ਝੂਠਾ ਸਾਬਤ ਵੀ ਕਰ ਦਿਓ। ਤੁਸੀਂ ਦੱਸ ਦਿਓ ਕੀ ਕੀਤਾ, ਕਿੰਨੇ ਸਾਲ ਹੋ ਗਏ ਤੁਹਾਨੂੰ ਲੱਗਿਆ ਨੂੰ। ਹੁਣ ਤੁਸੀਂ ਇਹ ਦੇਖ ਲਓ ਕਿ ਅਸੀਂ ਅੱਜ ਦੇ ਅਕਾਲੀ ਦਲ ਨੂੰ ਇਹਨਾਂ ਲੀਡਰਾਂ ਨਾਲ ਗਿਣ ਰਹੇ ਹਾਂ ਤੇ ਪਹਿਲਾਂ ਸਿੱਖ ਲੀਡਰਾਂ ਦੇ ਕੰਮ ਉਹਨਾਂ ਦੀਆਂ ਸ਼ਹਾਦਤਾਂ ਨਾਲ ਗਿਣੇ ਜਾਂਦੇ ਸੀ ਜਦੋਂ ਸ਼੍ਰੋਮਣੀ ਕਮੇਟੀ ਦਾ ਜਨਮ। ਹੁਣ ਤੁਸੀਂ ਕੰਮ ਕਰੋ, ਆਪਣਾ ਫੋਨ ਚੱਕੋ, ਐਪ ਸਟੋਰ ਤੇ ਜਾਓ, ਉਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਭਰੋ। ਹਜ਼ਾਰਾਂ ਦੀ ਗਿਣਤੀ ਵਿੱਚ ਐਪਾਂ ਖੁੱਲ ਜਾਣਗੀਆਂ, ਤੁਸੀਂ ਸਕਰੋਲ ਕਰਦੇ ਥੱਕ ਜਾਓਗੇ ਪਰ ਐਪਾਂ ਨਹੀਂ ਮੁੱਕਣੀਆਂ। ਗੁਰੂ ਗ੍ਰੰਥ ਸਾਹਿਬ ਦੇ PDF ਹਜ਼ਾਰਾਂ ਰੁਪਏ ਲੈ ਕੇ ਡਾਊਨਲੋਡ ਕਰਨ ਲਈ ਉਹ ਸਾਰੀਆਂ ਆਪਾਂ ਤਿਆਰ ਨੇ। ਉਸ ਵਿੱਚ ਕਿੰਨੀਆਂ ਗਲਤੀਆਂ ਹੁੰਦੀਆਂ ਨੇ ਇਹ ਇਹਨਾਂ ਬਾਰੇ ਆਪਾਂ ਪਿਛਲੇ ਐਪੀਸੋਡ ਵਿੱਚ ਚਰਚਾ ਕਰ ਚੁੱਕੇ ਹਾਂ। ਫਿਰ ਵੀ ਮੈਂ ਡਿਸਕ੍ਰਿਪਸ਼ਨ ਵਿੱਚ ਇਸ ਐਪੀਸੋਡ 485 ਦੀ ਲਿੰਕ ਪਾ ਰਿਹਾ, ਤੁਸੀਂ ਦੇਖ ਲਿਓ। ਹੁਣ ਜ਼ਰਾ ਤੁਸੀਂ ਆਪ ਦੇਖ ਲਓ ਕਿ ਅਸੀਂ ਗੁਰੂ ਘਰਾਂ ਵਿੱਚ ਪਹਿਰੇ ਲਾ ਰਹੇ ਹਾਂ ਗੁਰੂ ਦੀ ਬੀੜ ਦੀ ਰੱਖਿਆ ਲਈ, ਪਰ ਇਹਨਾਂ ਐਪਾਂ ਵਿੱਚ ਪੀੜਾ ਕਿਸ ਤਰ੍ਹਾਂ ਅਪਮਾਨ ਸਹਿੰਦੀਆਂ ਪਈਆਂ ਨੇ, ਇਹਨਾਂ ਦੀ ਰਾਖੀ ਲਈ ਕੌਣ ਹੈ, ਕਿਹੜਾ ਸਿੰਘ ਖੜਾ। ਤੁਸੀਂ ਇਹ ਦੇਖੋ ਵੀ ਇਹ ਪੀੜਾ ਨੂੰ ਡਾਊਨਲੋਡ ਕਰਨ ਤੋਂ ਬਾਅਦ ਕੌਣ ਖੋਲਦਾ, ਉਹਦਾ ਸਿਰ ਟਕਿਆ, ਉਹਦੇ ਪੈਰ ਚ ਜੁੱਤੀ ਹੈਗੀ, ਉਹਦੇ ਮੂੰਹ ਚ ਸਿਗਰਟ ਹੈਗੀ, ਉਹਦੇ ਹੱਥ ਚ ਸ਼ਰਾਬ ਹੈਗੀ, ਉਹ ਕੀ ਕਰ ਰਿਹਾ ਕੀ ਨਹੀਂ ਕਰ ਰਿਹਾ। ਗੁਰੂ ਗ੍ਰੰਥ ਸਾਹਿਬ ਦੀਆਂ ਪੀੜਾਂ ਦੀ ਗੱਲ ਕਰ ਰਿਹਾ ਮੈਂ, ਕਿਉਂਕਿ ਉਹ ਆਨਲਾਈਨ ਮੌਜੂਦ ਨੇ, ਡਾਊਨਲੋਡ ਮੌਜੂਦ ਨੇ, ਕਿੰਨੇ ਹੀ ਸੈਂਕੜਿਆਂ ਦੀ ਤਾਦਾਦ ਵਿੱਚ, ਹਜ਼ਾਰਾਂ ਦੀ ਤਾਦਾਦ ਵਿੱਚ। ਤੇ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਨੂੰ ਪੜਿਆ ਜਾ ਸਕਦਾ, ਦੁਨੀਆਂ ਦੇ ਕਿਸੇ ਵੀ ਕੋਨੇ ਵਿੱਚ ਬੈਠ ਕੇ ਉਹਨਾਂ ਨੂੰ ਡਾਊਨਲੋਡ ਕੀਤਾ ਜਾ ਸਕਦਾ ਤੇ ਫਿਰ ਉਹਨਾਂ ਨਾਲ ਕਿਸੇ ਤਰੀਕੇ ਦਾ ਸਲੂਕ, ਉਹਨਾਂ ਨੂੰ ਨਿਰਾਦਰ ਕੁਛ ਵੀ ਹੋ ਸਕਦਾ। ਕਿਉਂਕਿ ਸਿੱਖੀ ਦੇ ਦੁਸ਼ਮਣ ਭਾਰੀ ਨੇ, ਵੱਡੇ ਨੇ, ਸਿੱਖੀ ਗੁਰੂ ਆਸਰੇ ਚੱਲ ਰਹੀ ਆ, ਕਿਉਂਕਿ ਸਿੱਖ ਲੀਡਰਾਂ ਨੇ ਤਾਂ ਅਕਾਲ ਪਾਇਆ ਹੋਇਆ। ਸਾਡੇ ਕੋਲੇ ਅੱਜ ਸਿੱਖਾਂ ਕੋਲੇ ਇੱਕ ਸਿੱਖ ਲੀਡਰ ਨਹੀਂ ਹੈਗਾ ਜੋ ਸਿੱਖਾਂ ਦੇ ਰਾਜਨੀਤਿਕ ਹੱਕ ਇਹਨਾਂ ਨੂੰ ਦਵਾ ਸਕਦਾ। ਅੱਜ ਵੀ ਜੋ ਪੰਜਾਬ ਦਾ ਮੁੱਖ ਮੰਤਰੀ ਹੈ ਉਹਨੂੰ ਸਿੱਖਾਂ ਦਾ ਲੀਡਰ ਨਹੀਂ ਕਹਿ ਸਕਦਾ, ਉਹਦੇ ਤਾਂ ਵਿਚਾਰੇ ਦੇ ਪੂਰੇ ਕਕਾਰ ਵੀ ਨਹੀਂ ਹੈਗੇ, ਉਹਦੇ ਉੱਪਰ ਤਾਂ ਦੋਸ਼ ਵੀ ਅਜੀਬੋ ਗਰੀਬ ਲੱਗਦੇ ਨੇ। ਸੋ ਮੈਂ ਉੱਧਰ ਨਹੀਂ ਜਾਵਾਂਗਾ, ਪਰ ਹਾਂ ਇਹ ਗੱਲ ਮੈਂ ਕਰੂੰਗਾ ਕਿ ਜਦੋਂ ਆਪਣਾ ਸਾਡੇ ਆਲੇ ਦੁਆਲੇ ਜਿਹੜੇ ਲੋਕ ਸੁੱਤੇ ਪਏ ਨੇ, ਧਾਮੀ ਸਾਹਿਬ ਇਹ ਤਾਂ ਅਮਰੀਕਾ ਦਾ ਵੀਜ਼ਾ ਲੱਗੇਗਾ, ਅਮਰੀਕਾ ਫਿਰ ਜਾਵਾਂਗੇ, ਉੱਥੇ ਛਾਪਾ ਖਾਨਾ ਲਾ ਕੇ ਆਵਾਂਗੇ, ਉਸ ਛਾਪੇ ਖਾਨੇ ਵਿੱਚ ਛਪਣ ਵਾਲੀਆਂ ਬੀੜਾਂ ਦੀ ਸ਼ੁੱਧਤਾ ਬਾਰੇ ਇਹਨਾਂ ਕੋਲੇ ਕੋਈ ਪ੍ਰੋਗਰਾਮ ਹੈ ਨਹੀਂ ਹੈ। ਪ੍ਰਿੰਟਿੰਗ ਇੰਜੀਨੀਅਰ ਤਾਂ ਜ਼ਰੂਰ ਹੋਵੇਗਾ ਸ਼੍ਰੋਮਣੀ ਕਮੇਟੀ ਕੋਲੇ, ਕਿਉਂਕਿ ਇਹਨਾਂ ਕੋਲੇ ਆਪਣੀ ਪ੍ਰਿੰਟਿੰਗ ਪ੍ਰੈਸ ਹੈ। ਅੱਛਾ, ਪ੍ਰਿੰਟਿੰਗ ਇੰਜੀਨੀਅਰ ਵੀ ਨਹੀਂ ਹੈਗਾ ਯਾਰ, ਹੋਏਗਾ ਇੰਨਾ ਤਾਂ ਯਕੀਨ ਕਰੋ।
ਮੈਨੂੰ ਤਾਂ ਲੱਗਦਾ ਹੋਏਗਾ ਪਰ ਫਿਰ ਵੀ ਆਪਾਂ ਪੁੱਛ ਲੈਂਦੇ ਹਾਂ। ਹਾਂਜੀ ਕਮੇਟੀ ਵਾਲਿਓ ਦੱਸੋ ਇੰਜੀਨੀਅਰ ਹੈਗਾ ਕਿ ਨਹੀਂ, ਉਹ ਵੀ ਭੇਜੀਏ। ਹੁਣ ਜੇ ਇੰਜੀਨੀਅਰ ਨਹੀਂ ਹੈਗਾ ਤੇ ਫਿਰ ਪ੍ਰਿੰਟਿੰਗ ਵਿੱਚ ਨਵੀਆਂ ਜਿਹੜੀਆਂ ਟੈਕਨੋਲੋਜੀਆਂ ਆ ਚੁੱਕੀਆਂ ਨੇ, ਪਲੇਟਾਂ ਦਾ ਬਿਨਾਂ ਆਫਸੈਟ ਦੀ ਛਪਾਈ ਹੁੰਦੀ ਆ, ਹੋਰ ਕਿਹੜੀਆਂ ਕਿਹੜੀਆਂ ਮਸ਼ੀਨਾਂ ਆ ਗਈਆਂ ਨੇ, ਇਹਨਾਂ ਦੇ ਬਾਰੇ ਜਾਣਕਾਰੀ ਹੈ। ਔਰ ਇਹ ਛਪਾਈ ਨੂੰ ਤੁਸੀਂ ਅੰਮ੍ਰਿਤਸਰ ਸਾਹਿਬ ਬੈਠ ਕੇ ਕੰਟਰੋਲ ਕਰ ਸਕਦੇ ਹੋ। ਪ੍ਰੈਸ ਚੱਲੂਗੀ ਅਮਰੀਕਾ ਚ, ਕੰਟਰੋਲ ਹੋਵੇਗਾ ਅੰਮ੍ਰਿਤਸਰ ਵਿੱਚ, PDF ਬਣ ਕੇ ਜਾਵੇਗੀ ਅੰਮ੍ਰਿਤਸਰ ਸਾਹਿਬ ਤੋਂ ਤੇ ਛਪਾਈ ਹੋਏਗੀ ਉੱਥੋਂ। ਅੱਜ ਜਿੰਨੇ ਵੀ ਅਖਬਾਰ ਛਪ ਰਹੇ ਨੇ ਵਲੈਤ ਵਿੱਚ ਉਹ ਅਸੀਂ ਛਪਦੇ ਨੇ, ਬਣਦੇ ਸਾਰੇ ਪੰਜਾਬ ਦੇ ਵਿੱਚ ਨੇ, ਲੇਕਿਨ ਛਪਦੇ ਉੱਧਰ ਨੇ, ਵੰਡੇ ਉੱਧਰ ਜਾਂਦੇ। ਇਹ ਗੱਲ ਗੌਰ ਫਰਮਾਉਣ ਵਾਲੀ ਆ, ਪਰ ਇਹਨਾਂ ਕਦੇ ਸੋਚਿਆ ਵੀ ਨਹੀਂ ਹੋਣਾ। ਇਹਨਾਂ ਕੋਲ ਤਾਂ ਪ੍ਰੋਜੈਕਟ ਮੈਨੇਜਮੈਂਟ ਸੋਫਟਵੇਅਰ ਵੀ ਨਹੀਂ ਬਣਿਆ ਹਾਲੇ ਤੱਕ, ਕਿਉਂਕਿ ਜੇਕਰ ਇਹ ਹੁੰਦਾ ਤਾਂ ਨਾ ਤਾਂ 300 ਤੋਂ ਜ਼ਿਆਦਾ ਜਿਹੜੀਆਂ ਬੀੜਾਂ ਗਾਇਬ ਹੋਣ ਦਾ ਮਾਮਲਾ ਆਇਆ, ਨਿਰਾਦਰ ਵੀ ਆ ਉਹਨਾਂ ਦਾ, ਉਹ ਨਾ ਹੁੰਦਾ, ਬੇਅਦ ਵੀ ਹੋਈ ਆ, ਤੇ ਨਾ ਹੀ ਲੰਗਰ ਦੀ ਝੂਠ ਦੀ ਚੋਰੀ ਦਾ ਮਾਮਲਾ ਸਾਹਮਣੇ ਆਉਂਦਾ। ਇਹ ਆਪਾਂ ਮਤਲਬ ਹੁਣ ਤੁਸੀਂ ਕਹੋਗੇ ਵੀ ਤੂੰ ਗੱਲਾਂ ਕੀ ਕਰੀ ਜਾ, ਮੈਂ ਦੇਖੋ ਗੱਲਾਂ ਮੈਂ ਜਿਹੜੀਆਂ ਕਰਦਾ ਹੁੰਦਾ ਮੈਂ ਸੱਚੀਆਂ ਕਹਾਂ, ਤੁਸੀਂ ਜਿੰਨਾ ਮਰਜ਼ੀ ਕਹਿ ਲਓ, ਤੁਸੀਂ ਮੇਰੀ ਗੱਲ ਤੇ ਮੰਨਣਾ ਨਹੀਂ ਹੈਗਾ। ਚਲੋ ਤੁਹਾਨੂੰ ਪਹਿਲਾਂ ਆਪਾਂ ਦਰਸ਼ਨ ਕਰਾਉਂਦੇ ਹਾਂ ਐਪਾਂ ਦੇ। ਦੇਖੋ ਤੁਸੀਂ ਆਹ ਦੇਖੋ ਜੀ, ਕਰੋ ਜੀ ਸਰਚ ਗੁਰਬਾਣੀ, ਇਹ ਇੱਕ ਮਿੰਟ ਯਾਰ ਸ਼ੇਅਰ ਨੀ ਹੋ ਰਿਹਾ, ਕੀ ਗੱਲ ਹੋ ਗਈ? ਇੱਕ ਮਿੰਟ ਮੈਂ ਕਿਤੇ ਸ਼ਾਇਦ ਆਫ ਗਲਤ ਕਰ ਲਿਆ। ਓਕੇ ਮੈਂ ਸ਼ੇਅਰ ਸਕਰੀਨ ਕਰਦਾ, ਵਿੰਡੋ ਕਰਨੀ ਸੀ, ਮੈਂ ਤਾਂ ਵਿੰਡੋ ਸ਼ੇਅਰ ਕਰਨੀ ਸੀ। ਹਾਲ ਹੁਣ ਇਹ ਹੈ ਜੀ, ਗੁਰੂ ਗ੍ਰੰਥ ਸਾਹਿਬ ਇੰਸਟਾਲ, ਦੇਖੋ ਇਹਦੇ ਤੇ ਲਿਖਿਆ ਵਾ CB ਇੰਟਰਨੈਸ਼ਨਲ ਕੰਟੇਨ ਐਡਸ। ਗੁਰੂ ਗ੍ਰੰਥ ਸਾਹਿਬ ਹਿੰਦੀ ਚ ਵੀ ਨੇ, ਪੰਜਾਬੀ ਚ ਵੀ ਨੇ, ਅੰਗਰੇਜ਼ੀ ਚ ਵੀ ਨੇ। ਆਹ ਦੇਖੋ ਜੀ ਸਰਚ ਗੁਰਬਾਣੀ .com, ਆਹ ਕਹਿੰਦੇ ਨੇ ਜੀ ਦੱਸੋ ਕਿਹੜੇ ਚ ਡਾਊਨਲੋਡ ਕਰੀਏ, ਆਈਫੋਨ ਤੇ ਕਰੀਏ, ਐਪਲ ਤੇ ਕਰੀਏ, ਐਂਡਰਾਇਡ ਤੇ ਕਰੀਏ, ਗੂਗਲ, ਦੱਸੋ ਕਿਹਦੇ ਤੇ ਕਰਨਾ। ਹਾਂ ਹਾਂ ਤੁਸੀਂ ਦੇਖੋ ਜੀ ਗੁਰੂ ਗ੍ਰੰਥ ਸਾਹਿਬ ਨੂੰ ਮੋਹਿਤ ਅਗਰਵਾਲ ਜੀ ਇਹਨੇ ਫ੍ਰੀ ਰੱਖਿਆ ਹੋਇਆ, ਪਰ ਗੁਰੂ ਗ੍ਰੰਥ ਸਾਹਿਬ ਤਾਂ ਹੈਗੇ ਨੇ ਨਾ, ਡਾਊਨਲੋਡ ਮੌਜੂਦ ਨੇ, ਡਾਊਨਲੋਡ ਡਾਊਨਲੋਡ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਓ ਜੀ ਕਰੋ। ਨੌਕਰੀ ਭਰਤੀ ਵੀ ਚੱਲ ਰਹੀ ਆ ਤੇ ਨਾਲੇ ਡਾਊਨਲੋਡਿੰਗ ਵੀ ਚੱਲ ਰਹੀ ਆ, ਇਹ ਹਾਲਾਤ ਨੇ। ਡਾਊਨਲੋਡ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ PDF ਡਿਜੀਟਲ ਵਰਜਨ, ਇਹ ਕਹਿੰਦੇ ਜੀ ਪੁਰਾਤਨ ਦਮਦਮੀ ਬੀੜ ਤੋਂ ਕੀਤੀ ਗਈ ਹੈ ਜੀ ਸੁਧਾਈ। ਹੁਣ ਤੁਸੀਂ ਦੱਸੋ ਵੀ ਦਮਦਮੀ ਬੀੜ ਤੇ ਆਦਿ ਗ੍ਰੰਥ ਔਰ ਸਰਵ ਪ੍ਰਵਾਨਤਾ, ਅਸੀਂ ਤਾਂ ਸਾਰੇ ਦੇ ਸਾਰੇ ਜਿਹੜੇ ਹਕੂਕ ਦਿੱਤੇ ਹੋਏ ਨੇ ਸਰਵ ਪ੍ਰਵਾਨਤਾ ਦੇ, ਉਹ ਦਿੱਤੇ ਹੋਏ ਨੇ ਆਪਣੇ SGPC ਨੂੰ ਕਿ ਉਹ ਸਾਰਾ ਦੱਸੇਗਾ। ਇਹ ਕਹਿ ਰਹੇ ਨੇ ਜੀ ਅਸੀਂ ਇਹਨਾਂ ਤੋਂ ਕਰਵਾਈ ਹੋਈ ਆ। ਹੁਣ ਇਹ ਦਵੰਦ ਆ ਆਪਣੇ ਆਪ ਦੇ ਵਿੱਚ, ਇੱਕ ਬੜਾ ਵੱਡਾ ਦਵੰਦ ਆ। ਆਹ ਗੁਰੂ ਗ੍ਰੰਥ ਸਾਹਿਬ ਸਿੱਖਿਜ਼ਮ, ਗੁਰੂ ਗ੍ਰੰਥ ਸਾਹਿਬ ਦੇ ਉੱਪਰ ਇੱਕ ਅਸੀਂ ਵੈਬਸਾਈਟ ਲੱਭ ਰਹੇ ਸੀ ਤਾਂ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦਾ ਵੀ ਨਾਮ ਆ ਗਿਆ, ਪਰ ਇਹਦੇ ਤੇ ਕੋਈ ਡਾਊਨਲੋਡ ਨਹੀਂ ਹੈਗਾ। ਇਹ ਗੁਰੂ ਗ੍ਰੰਥ ਸਾਹਿਬ ਸਿੱਖਿਜ਼ਮ ਐਂਡ ਐਂਡਰਾਇਡ, ਠੀਕ ਆ। ਆਹ ਦੇਖੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਫੋਰ PC, 92 ਘੰਟੇ ਅੰਗਰੇਜ਼ੀ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਰਿਕਾਰਡਿੰਗ ਕਰਤੀ ਰਿਲੀਜ਼ ਸੰਤ ਸਿੰਘ ਖਾਲਸਾ। ਇਹ ਸੰਤ ਸਿੰਘ ਜੀ ਖਾਲਸਾ ਕੌਣ ਨੇ? ਸ਼੍ਰੋਮਣੀ ਕਮੇਟੀ ਨੂੰ ਪਤਾ ਇਹ ਸਾਰਾ ਕੁਛ ਕਿ ਇਹਨਾਂ ਨੇ 92 ਘੰਟੇ ਵਿੱਚ ਅੰਗਰੇਜ਼ੀ ਦਾ ਪੂਰਾ ਪੜ੍ਹਾ ਕੇ ਇੱਕ ਚੀਜ਼ਾਂ ਇਹ ਦੇ ਰਹੇ ਨੇ। ਸਿੱਖ ਨੈਟ ਗੁਰਬਾਣੀ ਮੀਡੀਆ ਸੈਂਟਰ ਐਪ ਚਲਾ ਰਹੇ ਨੇ, ਇਹ ਮਤਲਬ ਸਾਰਾ ਕੁਛ ਹੋ ਰਿਹਾ। ਹੁਣ ਤੁਸੀਂ ਇਹ ਦੇਖੋ ਵੀ ਪ੍ਰੋਜੈਕਟ ਮੈਨੇਜਮੈਂਟ ਸੋਫਟਵੇਅਰ ਦੀ ਗੱਲ ਕਰ ਰਿਹਾ ਸੀ, ਇਹਨਾਂ ਕੋਲ ਜਿਹੜਾ ਨਹੀਂ ਹੈਗਾ। ਇਹ ਕੀ ਹੁੰਦਾ? ਇਹਦੇ ਵਿੱਚ ਬੇਸਿਕ ਚੀਜ਼ਾਂ ਹੁੰਦੀਆਂ, ਪ੍ਰੋਜੈਕਟ ਬਾਰੇ ਪਤਾ ਹੋਊ, ਟਾਸਕ ਮੈਨੇਜਮੈਂਟ ਹੁੰਦਾ, ਕਮਿਊਨੀਕੇਸ਼ਨ ਹੁੰਦਾ, ਠੀਕ ਆ ਜੀ, ਰਿਸੋਰਸ ਮੈਨੇਜਮੈਂਟ ਆ, ਟਾਈਮ ਐਂਡ ਬਜਟ ਟਰੈਕਿੰਗ ਆ, ਪ੍ਰੋਜੈਕਟ ਡੈਸ਼ਬੋਰਡ ਆ, ਹਰ ਕੰਮ ਦਾ ਆਪਣਾ ਡੈਸ਼ਬੋਰਡ ਆ, ਧਰਮ ਪ੍ਰਚਾਰ ਦਾ ਆਪਣਾ, ਲੰਗਰ ਦਾ ਆਪਣਾ, ਸਰਾਵਾਂ ਦਾ ਆਪਣਾ, ਕੜਾਹ ਪ੍ਰਸ਼ਾਦ ਦੀ ਦੇਗ ਦਾ ਆਪਣਾ, ਪਿੰਨੀ ਪ੍ਰਸ਼ਾਦ ਦੀ ਦੇਗ ਦਾ ਆਪਣਾ, ਟੈਂਡਰ ਆਪਣੇ, ਤਨਖਾਹ ਆਪਣੀ ਜਗ੍ਹਾ ਦੇ ਉੱਤੇ, ਪਰਚੇਜ਼ ਆਪਣੀ ਜਗ੍ਹਾ ਤੇ,
हर चीज का एक अलग प्रोजेक्ट बन जूगा, दिखता ਉਹਨੂੰ ਸੈਂਟਰਲਾਈਜ਼ ਦੇਖੇਗਾ। ਕੋਈ ਵੀ ਦੇਖਣਾ ਚਾਹੁੰਦਾ ਜਿਹਦੇ ਕੋਲ ਐਡੋ ਵੱਡਾ ਅਸੈਸ ਹੋਏਗੀ ਉਹ ਦੇਖ ਸਕਦਾ ਤੇ ਦੇਖੋ ਵੀ ਆਹ ਇੰਟੈਗ੍ਰੇਸ਼ਨਾਂ ਹੁੰਦੀਆਂ ਨੇ, ਇਹ ਕੰਮ ਹੁੰਦੇ ਆ। ਹੁਣ ਤੁਸੀਂ ਇਹ ਜਿਹੀ ਚੀਜ਼ ਚਲਾਓਗੇ ਉਹਦੇ ਟਾਰਗੇਟ ਨੇ, ਵਰਕ ਫਲੋ ਆਏਗਾ ਉਹਦੇ ਵਿੱਚ ਕਿਵੇਂ ਕੰਮ ਹੋ ਰਹੇ ਨੇ, ਉਹਦੇ ਚ ਟਾਰਗੇਟ ਤੁਹਾਡੇ ਪਲਾਨ ਕਿਵੇਂ ਚੱਲਣਗੇ, ਇਹ ਸਾਰਾ ਕੁਛ ਜਨਾਬ ਪ੍ਰੋਜੈਕਟ ਮੈਨੇਜਮੈਂਟ ਦੇ ਵਿੱਚ ਚੱਲਦਾ ਹੈਗਾ। ਗੁਰੂ ਖਾਲਸਾ ਜੀਓ ਕਮੇਟੀ ਵਾਲੇ ਇੱਥੇ ਬੈਠੇ ਨੇ, ਇਹ ਹਾਲਾਤ ਨੇ। ਇਹਨੂੰ ਕਹਿੰਦੇ ਨੇ ਗੁਰਬਤ, ਗਿਆਨ ਦੀ ਗੁਰਬਤ, ਪ੍ਰਬੰਧਕੀ ਗਿਆਨ ਦੀ ਗੁਰਬਤ। ਪ੍ਰਧਾਨ ਲਾਤਾ ਵਕੀਲ, ਜਿਹਨੇ ਮੈਨੇਜਮੈਂਟ ਨਾਂ ਦਾ ਕੁਛ ਪਤਾ ਹੀ ਨਹੀਂ, ਉਹ ਤਾਂ ਸਾਰੀ ਉਮਰ ਫਰੀਲੈਂਸ ਕੀਤਾ ਉਹਨੇ, ਤੇ ਪ੍ਰਬੰਧਨ ਦਾ ਤੁਸੀਂ ਕੰਮ ਦਿੱਤਾ ਹੋਇਆ, ਪ੍ਰਬੰਧਨ ਦਾ ਕੰਮ ਪ੍ਰਬੰਧਨ ਵਾਲੇ ਨੂੰ ਦਿਓ। ਔਰ ਇੰਨਾ ਵੱਡਾ ਪ੍ਰਬੰਧਨ ਆ ਕੇ ਇੱਕ ਪੂਰੀ ਦੀ ਪੂਰੀ ਸਰਕਾਰ ਆ, ਸਰਕਾਰ ਨੇ ਕਿੰਨੇ IAS ਅਫਸਰ ਰੱਖੇ ਹੋਏ ਨੇ, ਅਸੀਂ ਸੈਕਟਰੀ ਬਣਾ ਦਿੰਦੇ ਹਾਂ ਥੱਲੋ ਚੱਕ ਕੇ, ਹਾਲਾਤ ਕਿੱਥੇ ਪਹੁੰਚੇ ਹੋਏ ਨੇ। ਹੁਣ ਤੁਸੀਂ ਇਹ ਦੇਖ ਲਓ ਵੀ ਇਹਨਾਂ ਨੂੰ ਝੂਠ ਦੀ ਚੋਰੀ ਦਾ ਮਾਮਲਾ ਵੀ ਨਹੀਂ ਪਤਾ ਲੱਗਿਆ, ਪਰ ਜੇ ਸਾਰਾ ਕੁਛ ਹੁੰਦਾ ਤਾਂ ਸਾਰਾ ਕੁਛ ਹੋਣਾ ਹੀ ਨਹੀਂ ਸੀ। ਇਹ ਜਿਹੜੀਆਂ ਐਪਾਂ ਦੀ ਮੈਂ ਗੱਲ ਕਰ ਰਿਹਾ ਤੁਹਾਨੂੰ ਦਿਖਾਈਆਂ ਨੇ, ਗੂਗਲ ਸਟੋਰ, ਐਪ ਸਟੋਰ, ਐਪਲ ਸਟੋਰ, ਐਮਾਜ਼ੋਨ, ਇੱਥੇ ਦੁਕਾਨਾਂ ਚਲਾਉਂਦੇ ਨੇ। ਇਹ ਦੁਕਾਨਾਂ ਅਸੀਂ ਹਾਲੇ ਤੀਕ ਸਿਰਫ ਇਤਿਹਾਸਕ ਗੁਰਦੁਆਰਿਆਂ ਦੇ ਬਾਹਰ ਲੱਗੀਆਂ ਤਾਂ ਦੇਖੀਆਂ ਨੇ, ਮੇਲਿਆਂ ਦੇ ਉੱਤੇ ਲੱਗੀਆਂ ਦੇਖੀਆਂ ਜਿੱਥੇ ਵਪਾਰੀ ਖਿੱਲਾਂ ਵੰਡਦੇ ਨੇ, ਪ੍ਰਸ਼ਾਦ ਵੰਡਦੇ ਨੇ, ਪਿੰਨੀ ਪ੍ਰਸ਼ਾਦ ਨਾਲ ਗੁਟਕੇ ਸਾਹਿਬ ਵੇਚਦੇ ਨੇ, ਅਜੇ ਹੋਰ ਧਾਰਮਿਕ ਕਿਤਾਬਾਂ ਵੇਚਦੇ ਨੇ, ਟੇਪਾਂ ਵੇਚਦੇ ਨੇ, ਸੀਡੀਆਂ ਵੇਚਦੇ ਨੇ, ਪੈਨ ਡਰਾਈਵਾਂ ਵੇਚਦੇ ਨੇ। ਹੁਣ ਵਪਾਰ ਵਿੱਚ ਵੱਡਾ ਬਦਲਾਅ ਆ ਗਿਆ ਟੈਕਨੋਲੋਜੀ ਦੇ ਨਾਲ ਨਾਲ ਸਭ ਕੁਝ, ਐਮਾਜ਼ੋਨ, ਫਲਿੱਪਕਾਰਟ, ਹੋਰ ਪਤਾ ਹੀ ਨਹੀਂ, ਟਾਟਾ ਬਿਰਲਾ, ਕਿੰਨਿਆਂ ਸੈਂਕੜੇ ਐਪਾਂ ਤੇ ਵਿਕ ਰਿਹਾ, ਗੂਗਲ ਸਟੋਰ, ਐਪਲ ਸਟੋਰ, ਮਤਲਬ ਹਰ ਐਪ ਉੱਪਰ ਸਿੱਖ ਜਾਂਦਾ, ਜਿੱਥੇ ਵੀ ਸਿੱਖ ਜਾਵੇਗਾ ਉਸ ਜਗ੍ਹਾ ਤੇ ਉਸਦੀ ਲੋੜ ਮੁਤਾਬਕ ਵਸਤਾਂ ਦਾ ਵਪਾਰ ਹੋਵੇਗਾ। ਪਰ ਗੁਰੂ ਗ੍ਰੰਥ ਸਾਹਿਬ, ਗੁਟਕਾ ਸਾਹਿਬਾਨ ਤਾਂ ਵਸਤਾਂ ਨਹੀਂ ਹੋ ਸਕਦੀਆਂ। ਤੁਸੀਂ ਕੀ ਸੋਚਦੇ ਹੋ ਕਿ ਗੁਰੂ ਪੋਥੀਆਂ ਨੂੰ ਵੀ ਬਾਕੀ ਕਿਤਾਬਾਂ ਵਾਂਗ ਵੇਚਿਆ ਜਾ ਸਕਦਾ ਹੈ? ਗੁਟਕਾ ਸਾਹਿਬਾਨ ਵੀ ਤਾਂ ਉਸੇ ਬੀੜ ਦੇ ਹੀ ਅੰਗ ਨੇ। ਸਿੱਖਾਂ ਨੂੰ ਇਹ ਪ੍ਰਾਪਤ ਹੋਣ ਦਾ ਮਤਲਬ ਜਿਹੜੇ ਗੁਟਕਾ ਸਾਹਿਬ ਮਿਲੇ ਨੇ, ਸਿੰਘ ਸ਼ਹੀਦਾਂ ਨੇ ਆਪਣੇ ਬੰਦ ਬੰਦ ਕਟਵਾਏ ਨੇ, ਖੋਪਰੀਆਂ ਲਹਾਈਆਂ ਨੇ, ਚੱਖੜੀਆਂ ਤੇ ਚੜੇ ਨੇ, ਆਰਿਆਂ ਨਾਲ ਚਿਰਾਏ ਗਏ, ਫਿਰ ਜਾ ਕੇ ਸਾਡੇ ਹੱਥ ਵਿੱਚ ਗੁਟਕਾ ਸਾਹਿਬਾਨ ਦੀਆਂ ਪੋਥੀਆਂ। ਪਰ ਸਾਡੇ ਸਿੱਖ ਤਾਂ ਮੁਗਲਾਂ ਤੋਂ ਵੀ ਜ਼ਾਲਮ ਨਿਕਲੇ, ਸ਼੍ਰੋਮਣੀ ਕਮੇਟੀ ਉਹਨਾਂ ਦੀ ਵੀ ਮਾਂ ਨਿਕਲੀ, ਗੁਰੂ ਪੋਥੀਆਂ ਵੇਚੀ ਜਾਂਦੇ ਨੇ ਤੇ ਇਹ ਚੁੱਪ ਕਰਕੇ ਦੇਖੀ ਜਾਂਦੀ ਆ। ਹੁਣ ਜਿਹੜਾ ਕਤਲ ਕਰ ਰਿਹਾ ਉਹਦਾ ਦੋਸ਼ੀ ਹੈਗਾ ਹੀ ਆ, ਪਰ ਜਿਹੜਾ ਉਹਨੂੰ ਚੁੱਪ ਚਾਪ ਹੁੰਦਾ ਦੇਖ ਰਿਹਾ, ਗਵਾਹ ਹੈਗਾ, ਸਾਹਮਣੇ ਨਹੀਂ ਆ ਰਿਹਾ, ਉਹ ਵੀ ਉੱਡਾ ਹੀ ਦੋਸ਼ੀ। ਵੈਸੇ ਤਾਂ ਬਹੁਤੇ ਵਪਾਰੀਆਂ ਦਾ ਧਰਮ ਸਿਰਫ ਵੇਚਣਾ ਵੱਟਣਾ ਹੁੰਦਾ, ਨਾ ਕਿ ਗੁਰੂ ਦੀ ਉਸਤਤ ਵਿੱਚ ਕੁਰਬਾਨੀਆਂ ਦੇਣਾ। ਗੁਰੂ ਸਾਹਿਬ ਦੀਆਂ ਕਈ ਬੀੜਾਂ ਦੇ ਕਈ ਰੂਪ ਵਿੱਚ ਨੈੱਟ ਵਿੱਚ ਉਪਲਬਧ ਨੇ, ਅਸੀਂ ਆਡੀਓ ਪਾਠ ਵੀ ਉਪਲਬਧ ਪਿਆ, ਹਿੰਦੀ ਵਿੱਚ ਵੀ ਪਿਆ, ਸਪੈਨਿਸ਼ ਵਿੱਚ ਵੀ ਦੇਖਿਆ, ਅੰਗਰੇਜ਼ੀ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਨੇ। ਮੈਨੂੰ ਸਮਝ ਨਹੀਂ ਆਉਂਦੀ ਕਿ ਵਾਕਈ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਇੰਨੇ ਭੋਲੇ ਨੇ, ਉਹਨਾਂ ਦੇ ਨਾਲ ਦੀ ਟੀਮ ਵੀ ਮਾਸੂਮੀਅਤ ਨਾਲ ਭਰੀ ਹੋਈ ਆ, ਸਕੱਤਰੇਤ ਗਿਆਨ ਤੋਂ ਮਸਕੀਨੀ ਹੋਈ ਆ। ਜੇ ਹਾਲ ਨੇ ਫਿਰ ਕੌਣ ਰਾਖਾ ਗੁਰੂ ਪੰਥ ਦਾ, ਸਾਡੀਆਂ ਪੋਥੀਆਂ ਦੀ ਰਖਵਾਲੀ ਕੌਣ ਕਰੇਗਾ? ਸਿੰਘ ਖਾਲਸਾ ਜੀ, ਮੇਰਾ ਗੁਰੂ ਪੰਥ ਨੂੰ ਬਹੁਤ ਨਿਮਰਤਾ ਨਾਲ ਬੇਨਤੀ ਹੈ ਕਿ ਜੇਕਰ ਗੁਰੂ ਗ੍ਰੰਥ ਸਾਹਿਬ ਦੀ ਡਿਜੀਟਲ ਬੇਅਦਬੀ ਹੋਣਾ ਆਪ ਸਵੀਕਾਰ ਕਰ ਚੁੱਕੇ ਹੋ ਤਾਂ ਬਰਗਾੜੀ ਕੋਟ ਕਪੂਰੇ ਵਿੱਚ ਸ਼ਹਾਦਤਾਂ ਦੇਣ ਵਾਲੇ ਸਿੱਖ ਕੌਣ ਸਨ? ਭਾਈ ਸਿਰਸਾ ਜੀ ਨੂੰ ਪੰਜਾਬ ਸਕੂਲ ਸਿੱਖਿਆ ਬੋਰਡ ਵਿੱਚ ਪੰਥ ਨੂੰ ਅਪਮਾਨਿਤ ਕਰਦੇ ਸਬੂਤ ਲੱਭ ਗਏ, ਪਰ ਆਹ ਜਿਹੜੇ ਸ਼ਰੇਆਮ ਸਿੱਖੀ ਦੇ ਮਾਣ ਦੀਆਂ ਪੱਖੀਆਂ ਦੇਣ ਰਹੇ ਨੇ, ਇਹਨਾਂ ਬਾਰੇ ਕੌਣ ਬੋਲੇਗਾ? ਸਿਰਸਾ ਸਾਹਿਬ, ਸ਼੍ਰੋਮਣੀ ਕਮੇਟੀ ਨੇ ਤਾਂ ਗੱਲ ਇਹ ਆ ਕੇ ਮੁਕਾ ਦੇਣੀ ਆ ਕਿ ਅਗਲੇ ਬਜਟ ਵਿੱਚ ਇਸ ਬਾਰੇ ਵਿਚਾਰ ਕਰਕੇ ਫੰਡ ਰੱਖਿਆ ਜਾਵੇਗਾ। ਉਸ ਸਮੇਂ ਤੱਕ ਕੋਈ ਬੇਅਦਬੀ ਕਰਦਾ ਤਾਂ ਸਾਨੂੰ ਕੀ ਪਰਵਾਹ? ਮੈਂ ਇਹ ਗੱਲ ਇਸ ਕਰਕੇ ਵੀ ਕਰ ਰਿਹਾ ਕਿਉਂਕਿ ਪਿਛਲੇ ਸਾਲ ਖੁਦ ਸ਼੍ਰੋਮਣੀ ਕਮੇਟੀ ਨੇ ਇੱਕ ਮੀਟਿੰਗ ਕਰਕੇ ਇੱਕ ਰਿਪੋਰਟ ਪ੍ਰਬੰਧਕੀ ਕਾਰਜਕਾਰੀ ਸਾਹਮਣੇ ਪੇਸ਼ ਕੀਤੀ ਸੀ ਕਿ ਇਹ ਸਭ ਕੁਝ ਵਾਪਰ ਰਿਹਾ, ਉਹ ਭਲੀ ਭਾਂਤ ਨੇ, ਔਰ ਇਸਦੇ ਬਦਲੀ ਕਮੇਟੀ ਨੇ ਆਪਣੀ ਐਪ ਬਣਾਉਣ ਦਾ ਫੈਸਲਾ ਵੀ ਲਿਆ ਸੀ। ਪਰ ਪਿਛਲੇ ਮਹੀਨੇ ਜੋ ਐਪ ਆਈ ਹੈ, ਇਹਨਾਂ ਨੇ ਲਾਂਚ ਕੀਤੀ ਹੈ, ਉਹਦੇ ਵਿੱਚ ਕੁਝ ਵੀ ਐਸਾ ਨਹੀਂ, ਨਾ ਹੀ ਗੁਟਕਾ ਸਾਹਿਬਾਨ ਨੇ, ਨਾ ਹੀ ਕੁਝ ਹੋਰ ਆ। ਇੱਕ ਐਪ ਬਣਾਉਣ ਲਈ ਕਈ ਸਾਲ ਲੱਗਦੇ ਨੇ, ਇਹ ਤਾਂ ਮੈਂ ਪਹਿਲੀ ਵਾਰ ਦੇਖਿਆ। ਮੈਂ ਹਾਲਾਂਕਿ ਖੁਦ ਹਿੰਦੁਸਤਾਨ ਦੀ ਖ਼ਬਰਾਂ ਦੀ ਸਭ ਤੋਂ ਵੱਡੀ ਐਪ ETVBharat.com ਦਾ ਉਹਦੇ ਪ੍ਰਬੰਧਕੀ ਦਾ ਹਿੱਸਾ ਰਿਹਾ, ਮੈਨੂੰ ਪਤਾ ਹੈ ਸਾਰਾ ਕੁਛ ਕਿਵੇਂ ਹੁੰਦਾ ਹੈਗਾ। ਪਰ ਇੱਥੇ ਹਾਲਾਤ ਏਡੇ ਤਰਸਯੋਗ ਨੇ ਕਿ ਕੀ ਕਹੀਏ,
की ना कहिए, एक दुनिया भर में लखां कंपनियां काम कर दिया ने पर यह तो कुछ नहीं कर रहे। बिल्ली नू वेख के कबूतर ने अखां मीटियां हुई ने, ते कबूतर सोच रहा कि बिल्ली मेरे ते तरस खा के मैनू सुक्का उड्डण दे देगी। श्रोमणी कमेटी कार सेवा वाले कार सेवा वाले लई टेंडर कढ सकती है। श्रोमणी कमेटी लंगर दे समान खरीदण लई होर कम्मां लई टेंडर कढ सकती है। तां अपने प्रबंध नू डिजिटल करन लई क्यों नहीं टेंडर कढ सकती? ओहदा उत्तर भी मैं दिंदा, इस करके नहीं कढ रही कि फिर ठगी दे वड्डे राह बंद हो जाणगे, इसलिए नहीं करदे। कंप्यूटर दे सॉफ्टवेयर विच तब्दीली करना हर एक दे बस दी गल नहीं रह जाएगी। ओहदे तो 99% स्टाफ सखणा हो जाएगा, वह इसलिए नहीं करते, ठगियां दे राह बंद हो जाएंगे। प्रधान साहब जेकर मैं झूठ बोल रहा, धामी साहब फिर कर लो फैसला, कढो टेंडर, एक ऐसी कंपनी नूं सलाहकार बनाओ। तुसीं इह भी ना करो, कोई कंपनी नूं ना बुलाओ, यह प्रोजेक्ट तुसीं गुरु ग्रंथ साहब यूनिवर्सिटी के कंप्यूटर साइंस डिपार्टमेंट नूं दे दिओ। ऐसा कम होएगा बाहर दे पैसे भी नहीं जाणगे, घरे कम निबड़ जूगा। जिहड़े बाहर पैसे देने आ तुसीं यूनिवर्सिटी नूं दिओ, तनखाह तो बेचारे औखे होंदे ने साल दो तीन महीने, ये पैसे उन्होंने दो, वह भी कम करनगे, उन्होंने भी मुलाजमान दी बेरोक तनखाह का हीला होगा। जिहड़ा सालाना बजट में यूनिवर्सिटी नूं दान देंदे हो वह भी किसी लेखे लगेगा। श्रोमणी कमेटी नूं अपना प्रबंधकी सॉफ्टवेयर मिल जाएगा, संगत नूं डिजिटल गुटका साहब श्रोमणी कमेटी का या यूनिवर्सिटी की साइट से मिल जाएंगे। यूनिवर्सिटी गूगल नाल आपे निजिठ लवेगी, विद्यार्थियों नूं वड्डे प्रोजेक्ट का हिस्सा बनने का माण प्राप्त होगा। कल उन्हां दी प्लेसमेंट वेले उन्हां दीआं वड्डीआं तनखाह इस करके शामिल कीतीआं जाणगीआं क्योंकि उन्होंने गुरु ग्रंथ साहब दे डिजिटल करन लई जिहड़ीआं वड्डीआं औकड़ां ने ओह पार कीता, ते जिहड़ीआं गुरु ग्रंथ साहब दीआं डिजिटल दुनिया विच पईआं वीड़ां नूं विकण दी बेहद भी हो रही आ उहनूं रोकिआ जावेगा। गुरु ग्रंथ साहब यूनिवर्सिटी का बहुत वड्डा किरदार हो सकदा इह डिजिटल वर्ल्ड दे विच। श्रोमणी कमेटी वालिओ, तुसीं उत्थे बैठ के कानफरेंसां तां करी जांदे हो, कानफ्रेंसा लगे हुए ने करन, यह कानफ्रेंस कर रहे ने। अज पता लग्या कि श्रोमणी गुरुद्वारा प्रबंधक कमेटी अमृतसर के डायरेक्टोरेट ऑफ एजुकेशन बहादुरगढ़ पटियाला वालों पंजाब विच उचेरी सिक्ख्या के अजोकी स्थिति समस्यावां अते संभावी हल के विषय से दो रोजा कानफ्रेंस मिति 2 अक्टूबर 2023 नूं ज्ञानी दित सिंह ऑडिटोरियम बाबा बंदा सिंह बहादुर इंजीनियरिंग कॉलेज श्री फतेहगढ़ साहब विखे करवाई जा रही है। कोई ना करवाओ तुसी, इहदे ते जिहड़े कम होए ने उहदे ते मैं एक विशेष वीडियो बना के तुहानूं दसूंगा, तुहानूं ही शीशा दिखावांगे कि तुसी आप की कर रहे हो डायरेक्टरेट वाले हो, तुहानूं दसांगे, टेंशन ना लो तुसी। पर तुसी इह दसो भी यूनिवर्सिटी नूं दिंदे हो कम इह? एप्पल तों इलावा जिहड़ियां बिना किसी सिक्खी मर्यादा दे चल रहे डेरेदारां अते अपने आप नूं संप्रदावां दे तौर ते सिक्खी विच विचरदे होए अपने आप नूं गुरुआं दे बराबर मनवा रहे ने, पैर कुटवा रहे ने, अपनियां जुत्तियां नूं मत्थे टकवा रहे ने, गुरु मर्यादा दा नाश कर रहे ने, कोई अपने खंडे बाटे दी पहल तों सिक्खी नूं दूर कर रहे ने, अपनियां मनघड़त कथावां दे नाल अपने पिंडां दे नाल साहिब ला रहे ने। कोई ना, इन्हां नूं वी हल पाउणी पैणी आ, अपनियां संप्रदावां चला रहे ने, डिजिटल चैनल वी चला रहे ने। ये होने तो प्रचारक चाहिए सन, पर यह तो संप्रदावां दे जन्मदाता बन के गुरुआं दी बराबरी करन लग पए ने। यह तो पहला आप निरंकारी देख चुके हैं, कूके देख चुके हैं, हुण होर भी चल पए ने, आह नानक शरीए चल पए ने, आह तुहाडे टटरियां वाले साहब भी उधर नूं तुरे जा रहे ने, खेड़ी वाले तो खेड़ी साहब लिखण लग गए पिंड दे पिछे साहब है जी, ओ तुहाडा होर बड़े ढेंगी ने ढक्की वाला साहब लिखी जांदा हैगा। इन्हां ने सिक्खी का नुकसान किया, ये बाबिया ढोंगिया उपर कले कले उपर एक एक वीडियो पा के थोनू दसूंगा कि ये डिजिटल नर्सरी जिहड़ी बनी है ना साडी सिक्खी संप्रदावां दी, इहदे ते वार करना पैणा। सिखो, कट्ठे हो जाओ। और खुशी की गल आ कि सिख जाग पिया, इहदी एग्जाम्पल आ कल जदों अपना सैणी गया उत्थे दरबार साहब के गलियारे विच जिथे थाने विच उहदी उहनूं बुलाया गया, ਉੱਥੇ ਸੈਂਕੜਿਆਂ ਦੀ ਤਾਦਾਦ ਵਿੱਚ ਸਿੰਘ ਇਕੱਠੇ ਹੋਏ ਨੇ, ਔਰਤਾਂ ਮਰਦ ਇਕੱਠੇ ਹੋਏ ਨੇ। ਪੁਲਿਸ ਦੇਖ ਕੇ ਘਬਰਾ ਗਈ, ਸ਼੍ਰੋਮਣੀ ਕਮੇਟੀ ਵਾਲਿਆਂ ਤਾਂ ਘਬਰਾਉਣਾ ਹੀ ਘਬਰਾਉਣਾ ਸੀ। ਸਿੱਖ ਜਾਗ ਪਿਆ, ਸੋ ਜਾਗਿਆ ਹੋਇਆ ਸਿੱਖ ਕੋਈ ਵਧੀਆ ਫੈਸਲੇ ਲੈ ਜਾਵੇਗਾ।
ਇਹਨਾਂ ਬਾਬਿਆਂ ਢੋਂਗੀਆਂ ਐਪਾਂ ਉੱਪਰ ਕੱਲੇ ਕੱਲੇ ਤੇ ਵੀਡੀਓ ਬਣਾ ਕੇ ਦੱਸਿਆ ਜਾਊਗਾ ਕਿ ਇਹਨਾਂ ਸਿੱਖੀ ਦਾ ਕੀ ਨੁਕਸਾਨ ਕੀਤਾ, ਕਿਹੜੀ ਕਿਹੜੀ ਬੇਅਦਬੀ ਕੀਤੀ ਤੇ ਸਿੱਖੀ ਦਾ ਕਿੰਨਾ ਘਾਣ ਕੀਤਾ। ਅੱਜ ਦੇ ਲਈ ਇੰਨਾ ਹੀ। ਮੈਂ ਗੁਰੂ ਗ੍ਰੰਥ ਸਾਹਿਬ ਦੀਆਂ ਐਪਾਂ ਦੇ ਉੱਪਰ ਹੋ ਰਹੀ ਬੇਅਦਬੀ ਬਾਰੇ ਆਪ ਜੀ ਨੂੰ ਦੱਸ ਦਿੱਤਾ ਹੈਗਾ। ਹੁਣ ਵੀਡੀਓ ਨੂੰ ਪ੍ਰਚਾਰਿਤ ਕਰਨਾ ਇਹ ਤੁਹਾਡੀ ਜ਼ਿੰਮੇਵਾਰੀ ਆ। ਮੈਂ ਆਪਣਾ ਕੰਮ ਕਰ ਦਿੱਤਾ। ਇਹ ਵੀਡੀਓ ਘੱਟੋ ਘੱਟ ਕੱਲ ਨੂੰ 10,000 ਥਾਂ ਦੇ ਉੱਪਰ ਸ਼ੇਅਰ ਹੋਣਾ ਚਾਹੀਦਾ। ਪਤਾ ਲੱਗੂਗਾ ਮੈਨੂੰ ਤੁਹਾਡੇ ਸਬਸਕ੍ਰਾਈਬਰ ਆਉਣਗੇ 1,500-2,000 ਇਸ ਵੀਡੀਓ ਨੂੰ, ਫਿਰ ਪਤਾ ਲੱਗੂਗਾ ਕਿ ਇਹ ਵੀਡੀਓ ਕਿਸ ਗਿਣਤੀ ਵਿੱਚ ਜਾਂਦਾ ਹੈਗਾ, ਕਿਉਂਕਿ ਮੇਰਾ ਕੰਮ ਨਹੀਂ, ਇਹ ਤੁਹਾਡਾ ਸਿੱਖੀ ਦਾ ਕੰਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।